ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਸੋ ਬਹੁਤ ਦਿਨਾਂ ਬਾਅਦ ਆਪਾਂ ਇੱਕ ਵਧੀਆ ਜਿਹੜੀ ਹੈ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਏ ਆ ਸਪੇਨ ਦੇ ਹਵਾਲੇ ਨਾਲ। ਤੁਹਾਨੂੰ ਪਤਾ ਹੋਏਗਾ ਕਿ ਪੁਰਤਗਾਲ ਜਿਹੜਾ ਐਮੀਗ੍ਰੇਸ਼ਨ ਬੰਦ ਹੋ ਗਈ ਆ, ਉੱਥੇ ਵਰਕ ਵੀਜ਼ਾ ਤੇ ਸਟੱਡੀ ਨਾਲ ਹੀ ਤੁਸੀਂ ਪੱਕੇ ਕਿਸੇ ਤਰੀਕੇ ਹੋ ਸਕਦੇ ਆ। ਤੇ ਇਟਲੀ ਹਰ ਕੋਈ ਜਿਹੜੇ ਪੇਪਰ ਲਾ ਕੇ ਉਡੀਕ ਕਰਦਾ ਲੰਮੀ, ਤੇ ਪਤਾ ਕੋਈ ਨਹੀਂ ਪੇਪਰ ਨਿਕਲਣੇ ਜਾਂ ਨਹੀਂ ਨਿਕਲਣੇ। ਜਾ ਕੇ ਜਿਹੜੀਆਂ ਉੱਥੇ ਹੋਰ ਮੁਸ਼ਕਲਾਂ ਦੇਖਣੀਆਂ ਪੈਂਦੀਆਂ ਉਹ ਲਹਿਦਾ ਵਾ। ਵੀ ਕੋਈ ਸ਼ੱਕ ਨਹੀਂ ਕਿ ਸਪੇਨ ਜਿਹੜਾ ਇਸ ਵੇਲੇ ਰਹਿائش ਤੇ ਕੰਮਾਂ ਦੇ ਹਾਲਾਤ ਬਹੁਤ ਮਾੜੇ ਆ। ਪਰ ਪੱਕੇ ਹੋਣ ਵਾਸਤੇ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸਣ ਜਾ ਰਿਹਾ 20 ਤੋਂ 26 ਵਿੱਚ, ਜੇ ਤੁਸੀਂ ਸਪੇਨ ਜਾਣਾ ਚਾਹੁੰਦੇ ਆ ਜਾਂ ਉੱਥੇ ਆ, ਜੇ ਇਸ ਨੂੰ ਫੋਲੋ ਕਰ ਲੈਂਦੇ ਤਾਂ ਤੁਹਾਨੂੰ ਬਹੁਤ ਹੀ ਬੜੇ ਆਰਾਮ ਨਾਲ ਜਿਹੜੀ ਰੈਜ਼ੀਡੈਂਸੀ ਸਪੇਨ ਦੀ ਮਿਲ ਸਕਦੀ ਆ। ਉਹਦੇ ਵਾਸਤੇ ਜਿਹੜੀਆਂ ਚੀਜ਼ਾਂ ਮੈਂ ਦੱਸਾਂਗਾ ਉਸ ਨੂੰ ਧਿਆਨ ਨਾਲ ਦੇਖਣਾ। ਸੋ ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਸਪੇਨ ਜਾਣ ਦੇ ਚਾਹਵਾਨ। ਸੋ ਪਹਿਲਾਂ ਮੈਂ ਦੱਸਾਂ, ਸਪੇਨ ਵੀਡੀਓ ਬਹੁਤ ਤਰ੍ਹਾਂ ਦੇ ਵੱਖ-ਵੱਖ ਰਾਹ ਵਾ। ਹਾਲ ਦੇ ਵਿੱਚ ਹੀ ਜਿਹੜਾ 31 ਦਸੰਬਰ 2025 ਤੱਕ ਜਿਹੜੇ 6 ਮਹੀਨੇ ਸਪੇਨ 'ਚ ਪਹਿਲਾਂ ਵੀ ਅਸੀਂ ਰਹੇ ਹਾਂ, ਉਹਨਾਂ ਨੂੰ 5 ਲੱਖ ਬੰਦੇ ਨੂੰ ਸਰਕਾਰ ਪੱਕਾ ਕਰਨ ਜਾ ਰਹੀ ਹੈ। ਪਰ 5 ਲੱਖ 'ਚ ਤੁਹਾਨੂੰ ਪਤਾ ਹਰ ਕੋਈ ਜਿਹੜਾ ਆਪਣੇ ਪੰਜਾਬੀ ਆ ਜਾਂ ਏਸ਼ੀਅਨ ਸਾਰੇ ਨਹੀਂ, ਇਹਦੇ ਵਿੱਚ ਜ਼ਿਆਦਾ ਅਫਰੀਕਨ ਜਿਹੜੇ ਲੋਕ ਆ ਉਹ ਆ। ਹੁਣ ਜਿਹੜੇ ਆਪਣੇ ਵੀਰ ਭੈਣ ਭਰਾ ਵਾ ਇਸ 6 ਮਹੀਨੇ ਵਾਲੀ ਕੈਟਾਗਰੀ 'ਚ ਨਹੀਂ ਆਉਂਦੇ, ਉਹ ਕਿਵੇਂ ਪੱਕੇ ਹੋ ਸਕਦੇ? ਤੁਹਾਨੂੰ ਮੈਂ ਦੱਸ ਦਵਾਂ ਕਿ ਸਪੇਨ ਜਿੱਥੇ ਪਹਿਲਾਂ 3 ਸਾਲ 'ਚ ਪੱਕੇ ਹੁੰਦੇ ਸੀ, ਉੱਥੇ ਹੁਣ ਸਿਰਫ 2 ਸਾਲਾਂ 'ਚ ਤੁਸੀਂ ਹੋ ਸਕਦੇ ਆ। ਉਹਦੇ ਵਾਸਤੇ ਤੁਹਾਨੂੰ ਕਰਨਾ ਕੀ ਪੈਣਾ? ਸਪੇਨ ਦੀ ਇੱਕ ਕੈਟਾਗਰੀ ਆ ਜਿਹਦਾ ਨਾਮ ਆ ਅਰਾਗੋ ਸੋਸ਼ਿਆਲ। ਅਰਾਗੋ ਸੋਸ਼ਿਆਲ ਜਿਹੜੀ ਪਹਿਲਾਂ 3 ਸਾਲ ਦੀ ਸੀ, ਹੁਣ ਉਹਨਾਂ ਨੇ ਇਹ 2 ਸਾਲ ਦੀ ਕਰਤੀ ਆ। ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਕੋਲ ਸਪੇਨ ਵਿੱਚ ਕੋਈ ਵੀਜ਼ਾ ਨਹੀਂ ਆ ਜਾਂ ਕਾਗਜ਼ ਨਹੀਂ ਆ, ਉਹ ਇਸ ਕੈਟਾਗਰੀ ਦੇ ਜ਼ਰੀਏ ਸਪੇਨ 'ਚ ਪੱਕੇ ਹੋ ਸਕਦੇ ਆ। ਕਰਨਾ ਕੀ ਪੈਣਾ ਤੁਹਾਨੂੰ? ਪਹਿਲਾਂ ਜਿਹੜਾ ਸਪੇਨ ਪਹੁੰਚਦੇ ਸਾਰ ਜਿਹੜਾ ਕੰਮ ਕਰਨਾ ਉਹ ਹੈਗੀ ਆ ਇੰਪੈਦਰਾਮੈਂਟੋ। ਤੁਹਾਨੂੰ ਲਗਾਤਾਰ 2 ਸਾਲ ਇੰਪੈਦਰਾਮੈਂਟੋ ਦਿਖਾਉਣੀ ਪੈਣੀ ਹੈ। ਇੰਪੈਦਰਾਮੈਂਟੋ ਭਾਵ ਤੁਹਾਡਾ ਐਡਰੈਸ, ਤੁਹਾਡਾ ਪਤਾ, ਜਿਹੜਾ ਤੁਸੀਂ ਲੋਕਲ ਜਿਹੜਾ ਯੂਨਟਾਮੈਂਟੋ ਆ ਭਾਵ ਕੌਂਸਲ ਆ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਲਾਗੇ, ਉਹਦੇ ਦਫ਼ਤਰ ਜਾ ਕੇ ਜਿਹੜਾ ਤੁਸੀਂ ਰਜਿਸਟਰਡ ਹੋਣਾ ਵਾ। ਪਰ ਮੈਂ ਪਹਿਲਾਂ ਦੱਸ ਦਵਾਂ, ਜਿਹੜਾ ਇੰਪੈਦਰਾਮੈਂਟੋ ਇਸ ਵੇਲੇ ਬਹੁਤ ਵੱਡਾ ਜਿਹੜਾ ਮੁਸ਼ਕਲ ਆ ਰਹੀ ਹੈ। ਆਪਣੇ ਬੰਦੇ ਜਿੱਦਾਂ ਹੁਣ ਪੁਰਤਗਾਲ 20 40 100 ਯੂਰੋ ਇੱਦਾਂ ਵੇਚਦੇ ਸੀ, ਇੱਥੇ ਜਿਹੜੀ ਆ ਇੰਪੈਦਰਾਮੈਂਟੋ 500 ਤੋਂ ਲੈ ਕੇ 1000 ਯੂਰੋ ਵੀ ਤੱਕ ਬੰਦੇ ਵੇਚ ਰਹੇ ਆ, ਤੇ ਗਾਰੰਟੀ ਕੋਈ ਨਹੀਂ ਤੁਹਾਡੀ ਮਹੀਨੇ ਬਾਅਦ ਅਗਲਾ ਕਟਾ ਦੇ, 2 ਮਹੀਨੇ ਬਾਅਦ ਕਟਾ ਦੇ। ਸੋ ਇੰਪੈਦਰਾਮੈਂਟੋ ਜਿਹਦੇ ਨਾਲ ਵੀ ਤੁਸੀਂ ਰਿਹਾਇਸ਼ ਕਰਨੀ ਆ, ਇਹ ਚੀਜ਼ ਦਾ ਬਕਾਇਦਾ ਖਿਆਲ ਰੱਖਣਾ ਕਿ ਤੁਸੀਂ 2 ਮਹੀਨੇ ਬਾਅਦ ਬਕਾਇਦਾ ਅਯੁੰਤਾਮੈਂਟੋ ਜਾ ਕੇ ਆਪਣੀ ਇੰਪੈਦਰਾਮੈਂਟੋ ਜਿਹੜੀ ਹੈ ਚੈੱਕ ਕਰਦੇ ਰਹੋ, ਕਿਉਂਕਿ ਬੰਦੇ ਪੈਸੇ ਦੇ ਪੀਰ ਹੋ ਗਏ ਆ। ਸੋ ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਣਾ, ਜਾਂ ਤੁਹਾਡਾ ਕੋਈ ਆਪਣਾ ਯਾਰ ਦੋਸਤ ਰਿਸ਼ਤੇਦਾਰ ਹੋਵੇ ਜਿਹੜਾ ਤੁਹਾਨੂੰ ਇੰਪੈਦਰਾਮੈਂਟੋ 2 ਸਾਲ ਲਗਾਤਾਰ ਦੇ ਸਕੇ। ਗੌਰਤਲਬ ਗੱਲ ਆ ਕਿ ਜੇ ਇੱਕ ਵਾਰ ਇੰਪੈਦਰਾਮੈਂਟੋ ਕੱਟ ਹੋ ਗਈ, ਚਾਹੇ ਤੁਸੀਂ 6 ਮਹੀਨੇ ਲਾਏ, ਸਾਲ ਲਾਏ, ਜੇ ਤੁਹਾਡੀ ਉਹ ਡਿਸਕੰਟੀਨਿਊ ਹੋ ਗਈ ਤਾਂ ਤੁਹਾਡਾ ਜਿਹੜਾ ਪਿਛਲਾ ਜਿਹੜਾ ਤੁਸੀਂ ਜਿੰਨਾ ਵੀ ਟਾਈਮ ਰੁਕੇ ਆ ਉਹ ਸਾਰਾ ਜ਼ੀਰੋ ਹੋ ਜਾਣਾ। ਸੋ ਇਹ ਚੀਜ਼ ਮੈਂ ਤਾਂ ਜ਼ੋਰ ਦੇ ਰਿਹਾ। ਉਸ ਤੋਂ ਬਾਅਦ ਦੂਸਰਾ ਕੰਮ ਕਰਨਾ, ਆਪਣੇ ਲਾਗੇ ਦੀ ਜਿਹੜੀ ਆਪਣੀ ਤੁਹਾਡੀ ਹਸਪੀਟਲ ਆ ਜਾਂ ਕੋਈ ਕਲੀਨਿਕ ਆ, ਉੱਥੋਂ ਮੈਡੀਕਲ ਕਾਰਡ ਜ਼ਰੂਰ ਬਣਾਉਣਾ, ਤੇ ਲੋਕਲ ਥਾਣੇ ਜਾ ਕੇ ਜਿਹੜਾ ਆਪਣਾ ਰਜਿਸਟਰਡ ਜ਼ਰੂਰ ਹੋਵੋ, ਤਾਂ ਕਿ ਜਦੋਂ ਪੁਲਿਸ ਤੁਹਾਨੂੰ ਫੜ ਵੀ ਲੈਂਦੀ ਉਹਨੂੰ ਪਤਾ ਹੋਵੇ ਕਿ ਇਹ ਬੰਦਾ ਸਾਡੀ ਲੋਕੈਲਿਟੀ ਵਿੱਚ ਹੈਗਾ ਵਾ, ਤੇ ਇਹ ਅਰਾਗੋ ਸੋਸ਼ਾਲ ਦੇ ਅਧੀਨ ਫਲਾਣੇ ਫਲਾਣੇ ਪਤੇ ਤੇ ਰਹਿ ਰਿਹਾ। ਹੁਣ ਬਾਰਸਲੋਨਾ, ਮੈਡਰਿਡ ਵਰਗੇ ਸ਼ਹਿਰਾਂ 'ਚ ਜਿਹੜਾ ਵੱਡਿਆਂ 'ਚ ਸਖਤੀ ਆ, ਤੇ ਉੱਥੇ ਜਿਹੜੀ ਪੁਲਿਸ ਵਾ ਕਈ ਵਾਰ ਕੀ ਹੈ, ਪਹਿਲਾਂ ਵੈਰੀਫਿਕੇਸ਼ਨ ਕਰਦੀ ਕਿ ਬੰਦਾ ਇੱਥੇ ਰਹਿ ਰਿਹਾ, ਤੇ ਇੰਪੈਦਰਾਮੈਂਟੋ ਤੁਹਾਡੀ ਜੇ ਹੋ ਵੀ ਗਈ ਹੈ ਤਾਂ ਵੀ ਬਾਰ-ਬਾਰ ਜਿਹੜਾ ਵਾ 2 ਮਹੀਨੇ ਬਾਅਦ 3 ਮਹੀਨੇ ਬਾਅਦ ਚੈਕਿੰਗ ਕਰ ਸਕਦੇ ਬੰਦਾ ਇੱਥੇ ਰਹਿ ਰਿਹਾ ਜਾਂ ਨਹੀਂ ਰਹਿ ਰਿਹਾ। ਛੋਟੇ ਸ਼ਹਿਰਾਂ 'ਚ ਇਹੋ ਜਿਹਾ ਮਸਲਾ ਨਹੀਂ ਹੈ। ਹਰ ਸ਼ਹਿਰ ਦਾ ਅਲੱਗ-ਅਲੱਗ ਹਿਸਾਬ ਕਿਤਾਬ ਆ, ਤੇ ਇਸ ਕਰਕੇ ਤੁਸੀਂ ਜਿਹੜਾ ਇਹ ਮੈਡੀਕਲ ਕਾਰਡ ਬਣਾਉਣ ਤੋਂ ਬਾਅਦ ਜਿਹੜਾ ਦੂਜਾ ਕੰਮ ਕਰਨਾ, ਲਾਇਬ੍ਰੇਰੀ ਕਾਰਡ ਆਪਣਾ ਲੋਕੈਲਿਟੀ ਦਾ ਜ਼ਰੂਰ ਬਣਾਓ, ਕਿਉਂਕਿ ਇਹ ਚੀਜ਼ਾਂ ਮੈਂ ਤਾਂ ਦੱਸ ਰਿਹਾ, ਇਹ ਤੁਹਾਡਾ ਬਣਨਾ ਰਿਕਾਰਡ 2 ਸਾਲ ਦਾ, ਤੁਸੀਂ ਕਦੋਂ ਆਏ ਆ। ਸੋ ਇਹ ਚੀਜ਼ਾਂ ਜ਼ਰੂਰ ਕਰ ਲਓ। ਨਾਲ ਦੀ ਨਾਲ ਇੱਕ ਸਪੈਨਿਸ਼ ਸਕੂਲ ਵਿੱਚ ਚਾਹੇ ਤੁਸੀਂ ਪਾਰਟ ਟਾਈਮ ਜਾਂ ਫੁੱਲ ਟਾਈਮ ਐਡਮਿਸ਼ਨ ਲੈ ਲਓ ਸਪੈਨਿਸ਼ ਲੈਂਗੁਏਜ ਸਿੱਖਣ ਵਾਸਤੇ, ਕਿਉਂਕਿ ਇਹ ਤੁਹਾਡਾ ਜਦੋਂ ਤੁਸੀਂ TRC ਵਾਸਤੇ ਪੱਕੇ ਹੋਣ ਵਾਸਤੇ ਅਪਲਾਈ ਕਰਨਾ, ਇਹ ਜਿਹੜਾ ਸਰਟੀਫਿਕੇਟ ਉਦੋਂ ਲੱਗਣਾ। ਤੇ ਸਪੈਨਿਸ਼ ਲੈਂਗੁਏਜ ਵੈਸੇ ਵੀ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ ਤਾਂ ਤੁਹਾਨੂੰ ਕੰਮ ਕਿਤੇ ਵੀ ਮਿਲਣਾ ਬਹੁਤ ਮੁਸ਼ਕਲ ਆ। ਸੋ ਇਹ ਲੈਂਗੁਏਜ 3-4 ਮਹੀਨੇ ਲਾ ਕੇ ਸਿੱਖ ਲੂੰਗੇ ਔਖੇ ਸੌਖੇ, ਤਾਂ ਤੁਹਾਨੂੰ ਇਹ ਜਿਹੜਾ ਜੌਬ ਲੱਭਣ 'ਚ ਵੀ ਆਸਾਨੀ ਹੋਏਗੀ। ਹੁਣ ਜਿਹੜਾ ਇਸ ਤੋਂ ਬਾਅਦ ਜਿਹੜਾ ਸਪੈਨਿਸ਼ ਗੌਰਮੈਂਟ ਕਹਿੰਦੀ ਹੈ ਕਿ ਤੁਹਾਡਾ 5 ਸਾਲ ਦਾ ਪਿਛਲਾ ਕਿਤੇ ਵੀ ਰਹੇ ਆ ਜਿਹੜਾ ਕ੍ਰਿਮੀਨਲ ਰਿਕਾਰਡ ਆ ਭਾਵ PCC ਉਹ ਲੱਗਣੀ ਆ, ਤੇ ਉਹ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦੀ ਵਾਰਦਾਤ ਨਹੀਂ ਚਾਹੀਦੀ, ਕਲੀਨ ਕ੍ਰਿਮੀਨਲ ਰਿਕਾਰਡ ਚਾਹੀਦਾ। ਨਾਲ ਨਾਲ ਤੁਹਾਡੇ ਪਾਸਪੋਰਟ ਦੀ ਮਿਆਦ ਘੱਟੋ ਘੱਟ 6 ਮਹੀਨੇ, ਤੇ ਉਸ ਤੋਂ ਇਲਾਵਾ
ਜਿਹੜੀ ਮੇਨ ਚੀਜ਼ ਆ, ਦੋ ਰਾਹ ਵਾ ਹੁਣ ਮੈਂ ਦੱਸਣ ਲੱਗਾ ਜਿਹੜੀ ਰਾਘੋ ਸ਼ਸ਼ਾਲ ਦੇ ਪੱਕੇ ਹੋਣ ਦੇ। ਇੱਕ ਤਾਂ ਵਾ ਤੁਸੀਂ ਜੋਬ ਕੰਟਰੈਕਟ, ਜੋ ਆਪਣੇ ਬੰਦੇ ਮੁੱਲ ਵੇਚਦੇ ਆ 8,000 10,000 12,000 15,000 ਯੂਰੋ ਇੱਦਾਂ, ਤੇ ਉਹ ਕੰਟਰੈਕਟ ਵੀ ਆ, ਨਕਲੀ ਦੇ ਦਿੰਦੇ ਬੰਦੇ, ਫਿਰ ਪੈਸੇ ਠੱਗ ਲੈਂਦੇ। ਖਾਸ ਕਰਕੇ ਜਿਹੜੇ ਆਪਣੇ ਏਸ਼ੀਅਨ ਆ, ਇਹ ਇਹੋ ਜਿਹਾ ਕੰਮ ਕਰਦੇ। ਸੋ ਜੇ ਤੁਸੀਂ ਕਿਸੇ ਕੋਲ ਕੰਟਰੈਕਟ ਵੀ ਲੈ ਰਹੇ ਇਹੋ ਜਿਹੇ, ਪਹਿਲਾਂ ਤਾਂ ਮੈਂ ਰਿਕਮੈਂਡ ਕਰੂੰਗਾ ਕਿਸੇ ਨੂੰ ਪੈਸੇ ਨਾ ਦਿਓ। ਪਰ ਜੇ ਕੋਈ ਇਹੋ ਜਿਹੀ ਤੁਸੀਂ ਗੱਲਬਾਤ ਕਰਦੇ ਆ ਤਾਂ ਉਸ ਨਾਲ ਕਿਸੇ ਵਕੀਲ ਤੋਂ ਸਲਾਹ ਲੈ ਕੇ ਉਹ ਜਾਂ ਆਪਣਾ ਕੰਟਰੈਕਟ ਜ਼ਰੂਰ ਚੈੱਕ ਕਰਾ ਲਓ ਕਿ ਵੀ ਇਹ ਫੁੱਲ ਟਾਈਮ ਆ, ਇਹ ਪਾਰਸ਼ੀਅਲ ਨਹੀਂ ਹੈਗਾ, ਇਹ ਟੈਂਪਰੇਰੀ ਨਹੀਂ ਹੈਗਾ। ਸੋ ਜਿਹਦੇ ਕਰਕੇ ਜਿਹੜਾ ਘੱਟੋ ਘੱਟ, ਕਿਉਂਕਿ ਉਹਨੂੰ 30 ਘੰਟੇ ਦਿਖਾਉਣੇ ਪੈਣੇ ਆ ਕਿ ਬੰਦਾ, ਵੈਸੇ ਤਾਂ ਬਿਨਾਂ ਕਾਗਜ਼ਾਂ ਤੋਂ ਸਪੇਨ 'ਚ ਕੋਈ ਜਿਹੜਾ ਬੰਦਾ ਨਹੀਂ ਰੱਖ ਸਕਦਾ ਕੰਮ ਤੇ, ਪਰ ਉਸ ਨੂੰ ਜੇ ਰੱਖਣ ਵਾਸਤੇ ਉਹਨੂੰ ਅਪਰੋਚ ਕਰਨੀ ਪੈਣੀ ਆ ਕਿ ਇਹ ਬੰਦਾ ਮੈਨੂੰ ਚਾਹੀਦਾ ਵਾ ਤੇ ਮੇਰੇ ਤੋਂ ਬੰਦੇ ਦੀ ਕਮੀ ਆ, ਤੇ ਜੋ ਇਹ 'ਚ ਸਕਿੱਲ ਵਾ ਉਹ ਬੰਦਾ ਹੋਰ ਮਿਲ ਨਹੀਂ ਰਿਹਾ, ਜਿਹਦੇ ਕਰਕੇ ਸਕਰੋਂਸਾ ਉਹਨੂੰ ਅਪਰੂਵਲ ਦੇ ਸਕਦਾ। ਸੋ ਇਹ ਜਿਹੜੀਆਂ ਚੀਜ਼ਾਂ ਦਾ ਵੀ ਤੁਸੀਂ ਖਿਆਲ ਰੱਖਣਾ। ਪਰ ਮੈਂ ਕਹਿੰਦਾ ਕਿ ਜਿਹੜੇ ਤੁਸੀਂ 10-15,000 ਯੂਰੋ ਕਿਸੇ ਹੋਰ ਨੂੰ ਦੇਣੇ ਆ, ਦੂਜਾ ਰਾਹ ਜਿਹੜਾ ਵਾ ਉਹ ਮੈਨੂੰ ਵਧੀਆ ਲੱਗਦਾ। ਉਹ ਹੀ ਤੁਸੀਂ ਆਪਣਾ ਬੈਂਕ ਖਾਤਾ ਖੁਲਾ ਕੇ, ਹੁਣ ਕਈ ਕਹਿੰਦੇ ਬੈਂਕ ਖਾਤੇ ਨਹੀਂ ਖੁੱਲ੍ਹਦੇ ਬਿਨਾਂ ਕਾਗਜ਼ਾਂ ਤੋਂ। ਵੀਰੇ ਪੁਰਤਗਾਲ ਵੀ ਇੱਦਾਂ ਹੀ ਰੌਲਾ ਪੈਂਦਾ ਸੀ, ਇਟਲੀ ਵੀ ਪੈਂਦਾ ਸੀ, ਖੁੱਲ੍ਹਣ ਨੂੰ ਸਭ ਕੁਝ ਹੋ ਜਾਂਦਾ, ਰਾਹ ਲੱਭਣੇ ਪੈਂਦੇ ਆ। ਕਿਉਂਕਿ ਜਿਹੜੇ ਬੰਦੇ ਪਹਿਲਾਂ ਉੱਥੇ ਹੈਗੇ ਆ ਉਹਨਾਂ ਨਾਲ ਰਾਬਤੇ 'ਚ ਆਉਂਗੇ ਤਾਂ ਬੰਦਾ ਦੱਸ ਦਊਗਾ ਕਿਹੜੇ ਸ਼ਹਿਰ ਆ, ਮੈਡਰਿਡ, ਬਾਰਸਲੋਨਾ, ਕਤਲਾਨੀਆ, ਕਿਤੇ ਵੀ ਆ ਤੁਸੀਂ, ਵੀ ਕਿਹੜਾ ਤੁਸੀਂ ਬੈਂਕ 'ਚ ਜਾ ਕੇ ਕੰਮ ਕਰਵਾ ਸਕਦੇ ਆ, ਕਿਹੜੇ ਤਰੀਕੇ ਨਾਲ। ਸੋ ਉਹ 'ਚ ਤੁਸੀਂ ਆਪਣੇ ਜਾਂ ਤਾਂ ਕਿਸੇ ਦੋਸਤ ਤੋਂ, ਰਿਸ਼ਤੇਦਾਰ ਤੋਂ ਫੰਡ ਵੀ ਲੈ ਸਕਦੇ ਆ। ਵੀ ਉਹ 'ਚ ਤੁਸੀਂ 7200 ਜਿਹੜਾ ਯੂਰੋ ਮੇਨਟੇਨ ਰੱਖਣਾ ਕਿ ਇਹ ਪਿਆ ਰਹੇ ਐਜ਼ ਏ ਸੇਵਿੰਗ। ਉੱਤੇ ਜਿੰਨੇ ਮਰਜ਼ੀ ਤੁਸੀਂ ਖਰਚੀ ਜਾਓ, 7200 ਯੂਰੋ ਤੁਹਾਨੂੰ ਸ਼ੋਅ ਕਰਨਾ ਪੈਣਾ। ਪਰ ਤੁਸੀਂ ਉੱਥੇ ਰਹਿਣਾ ਵੀ ਆ, ਖਾਣ ਪੀਣ ਵੀ ਆ, ਖਰਚਾ ਵੀ ਹੋਣਾ। ਸੋ ਇਸ ਕਰਕੇ ਮੈਂ ਕਹਿ ਰਿਹਾ ਜਿਹੜਾ ਖਰਚਾ ਤੁਸੀਂ ਇੱਦਾਂ ਸੇਵਿੰਗ ਜਿਹੜੀ ਹੈ ਦਿਖਾ ਸਕਦੇ ਆ। ਹੁਣ ਕਈ ਵੀਡੀਓ ਆਪਣੇ ਦੇਖਣ 'ਚ ਵੀ ਆ, ਜਿੱਦਾਂ ਕਿ ਪੁਰਤਗਾਲ ਵੀ ਸੀ, ਬੰਦੇ ਪੁਲਾਂ ਥੱਲੇ ਰਹਿ ਰਹੇ ਆ। ਸੋ ਆਪਣੇ ਬੰਦੇ ਜਿਹੜੇ ਕਮਿਊਨਿਟੀ ਦੇ ਆ, ਉਹ ਵੀਡੀਓ ਬਣਾਉਣ ਦੇ ਚੱਕਰ 'ਚ, ਵਿਊ ਲੈਣ ਦੇ ਚੱਕਰ 'ਚ ਇਹੋ ਜਿਹੇ ਮਜਬੂਰ ਕੋਈ ਵੀ ਕਿਸੇ ਵੀ ਟੈਂਟ ਜਾਂ ਕੁੱਲੀ 'ਚ ਨਹੀਂ ਰਹਿੰਦਾ। ਪਰ ਜਦੋਂ ਬੰਦੇ ਬਿਨਾਂ ਜਾਣ ਪਛਾਣ ਤੋਂ, ਬਿਨਾਂ ਕਿਸੇ ਕਹਿ ਲਓ ਕਿ ਸਪੋਰਟ ਦੇ ਪਹੁੰਚਦੇ ਆ, ਜਾਂ ਏਜੰਟ ਦੇ ਚੱਕਰ 'ਚ ਕਿ ਜਾਂਦੇ ਤੈਨੂੰ ਕੰਮ ਮਿਲ ਜਾਣਾ, ਇੱਦਾਂ 6 ਮਹੀਨੇ ਤੇਰਾ TRC ਮਿਲ ਜਾਣੀ, ਤਾਂ ਉਹ ਖੱਜਲ ਖੁਆਰ ਹੁੰਦੇ ਆ। ਸੋ ਇਸ ਕਰਕੇ ਸਾਰੀ ਜਿਹੜੀ ਮੈਂ ਚੀਜ਼ਾਂ ਦੱਸ ਰਿਹਾ ਇਸ ਵੇਲੇ, ਅੱਜ ਦੀ ਤਰੀਕ 'ਚ ਮੈਂ ਗੱਲ ਕਰਾਂ ਹੁਣ ਸਪੇਨ 'ਚ ਕਾਫੀ ਜਿਹੜੀ ਕੰਮ ਦੀ ਰਿਹਾਇਸ਼ੀ ਦਿੱਕਤ ਆ। ਸੋ ਆਉਣ ਤੋਂ ਪਹਿਲਾਂ ਪਲਾਨ ਇੱਕ ਪ੍ਰੋਪਰ ਲੈ ਕੇ ਆਓ, ਤੇ ਜਿਹੜੀਆਂ ਦੋ ਮੈਂ ਚੀਜ਼ਾਂ ਦੱਸੀਆਂ ਪੱਕੇ ਹੋਣ ਵਾਸਤੇ, ਜਾਂ ਕੰਟਰੈਕਟ ਜਾਂ ਸੇਵਿੰਗ, ਇਹ ਵਾਲਾ ਤੁਸੀਂ ਰਾਹ ਚੁਣ ਸਕਦੇ ਆ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਵਰ ਹੋ ਜਾਣੀਆਂ, ਇਹ ਤੁਸੀਂ 2 ਸਾਲਾਂ ਬਾਅਦ ਜਿਹੜਾ ਆਪਣੇ ਲਾਗੇ ਦੀ ਜਿਹੜੀ ਇਮੀਗ੍ਰੇਸ਼ਨ ਦਫ਼ਤਰ ਜਾ ਕੇ ਆਪਣੇ ਪੱਕੇ ਹੋਣ ਵਾਸਤੇ ਕਾਗਜ਼ ਅਪਲਾਈ ਕਰ ਸਕਦੇ ਆ। ਤੇ ਨਾਲ ਜਾਂਦੇ ਸਾਰ ਕਿਸੇ ਵਕੀਲ ਦੀ ਸਹੀ ਰਾਹ ਲੈ ਕੇ ਤੁਸੀਂ ਜਿਹੜਾ ਵਾ ਆਪਣਾ ਜਿਹੜਾ ਪੇਪਰ ਵਰਕ ਜਿਹੜਾ ਓਕੇ ਰੱਖੋ। ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਉਹ ਅਹਿਮ ਤੇ ਜ਼ਰੂਰੀ ਆ, ਤਾਂ ਕਿ ਤੁਸੀਂ 2 ਸਾਲਾਂ ਬਾਅਦ ਪੱਕੇ ਹੋ ਸਕੋ। ਕਿਉਂਕਿ ਜੇ ਇਹਨਾਂ 'ਚੋਂ ਕੋਈ ਮਿਸ ਕਰਦੇ ਆ, ਜਾਂ ਗਏ ਆ ਜਾਂਦੇ ਕੋਈ ਗਰੋਸਰੀ ਲਈ ਆ, ਜਿਹੜੀ ਬੋਰਡਿੰਗ ਪਾਸ ਵਾ, ਤੁਹਾਡੀ 에ਅਰ ਟਿਕਟ ਆ, ਇਹ ਸਾਰੇ ਪ੍ਰੂਫ ਰੱਖੋ। ਕਿਉਂਕਿ ਇਹ ਦਰਸਾਊਗੇ ਕਿ ਮੈਂ ਫਲਾਣੀ ਤਰੀਕ ਨੂੰ ਇੱਥੇ ਸਪੇਨ 'ਚ ਆ ਗਿਆ ਸੀ, ਤੇ ਜਾਂ ਬੱਸ ਟਿਕਟ ਆ, ਕਿ ਉੱਤੋਂ ਤੁਹਾਨੂੰ ਜਿਹੜਾ ਮਦਦ ਹੋਊਗੀ ਸਾਰੇ ਪ੍ਰੂਫ ਫਾਈਂਡ ਆਊਟ ਕਰਨ 'ਚ। ਪਰ ਇੰਪੈਦਰਾਮੈਂਟੋ ਨੂੰ ਜਿਹੜਾ ਹਲਕੇ 'ਚ ਨਾ ਲੈਣਾ। ਉਹ ਜਾਂ ਤਾਂ ਤੁਸੀਂ Airbnb ਜੇ ਅਫੋਰਡ ਕਰ ਸਕਦੇ ਆ ਉਹ ਲੈ ਕੇ, ਹੋਰ ਵੀਰਾਂ ਨਾਲ ਸਾਂਝ ਕਰਕੇ ਉਹ ਅਪਾਰਟਮੈਂਟ ਲੈ ਲਓ। ਕਿਉਂਕਿ ਜਦੋਂ ਐਜ਼ ਏ ਟੂਰਿਸਟ ਤੁਸੀਂ Airbnb ਬੁੱਕ ਕਰਦੇ ਆ ਤਾਂ ਬੜੇ ਆਰਾਮ ਨਾਲ ਜਿਹੜੀ ਰਿਹਾਇਸ਼ ਮਿਲ ਜਾਂਦੀ, ਪਰ ਹੁੰਦੀ ਕੋਸਟਲੀ ਆ। ਪਰ ਜੇ ਤੁਹਾਨੂੰ ਕੋਈ ਉੱਦਾਂ ਯਾਰ ਦੋਸਤ ਆ ਜਾਂ ਪਿੰਡ ਵਿੱਚ ਕਿਤੇ ਵੀ ਰਿਹਾਇਸ਼ ਕਿਤੇ ਮਿਲਦੀ, ਉਹ ਵੀ ਲੈ ਲਓ। ਕਿਉਂਕਿ ਜੇ ਕਿਸੇ ਦੇ ਨਾਲ ਰਹਿੰਦੇ ਆ, ਉੱਤੇ ਯਕੀਨ ਕਰਨਾ ਔਖਾ, ਅਨਨੋਨ ਬੰਦੇ ਦੇ ਬੰਦੇ ਆਪਣੇ ਇੰਪੈਦਰਾਮੈਂਟ ਤੋਂ ਘਟਾ ਦਿੰਦੇ ਆ। ਸੋ ਇਹ ਜਿਹੜੀਆਂ ਗੱਲਾਂ ਬਾਤਾਂ ਵਾ, ਅੱਜ ਦੇ ਸਮੇਂ 'ਚ ਜਿਹੜੇ ਹਾਲਾਤ ਵਾ ਸਪੇਨ 'ਚ ਪੱਕੇ ਹੋਣ ਵਾਸਤੇ ਜਿਹੜੇ ਤੁਹਾਨੂੰ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਲਈ ਪਹਿਲੇ ਤਿਆਰ ਹੋ ਕੇ ਜਾਓ। ਇਸ ਜਾਣਕਾਰੀ ਨੂੰ ਦੱਬ ਕੇ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮਿਲਦੇ ਅਗਲੀ ਵੀਡੀਓ, ਤਦ ਤੱਕ ਲਈ